किसान संघर्ष इस वेले अपने 49वें दिन दाखिल हो गया है। इत्थे जो मुश्किलां किसानां नूं पेश आ रही ने उन्हां मुश्किलां नूं ध्यान च रखदे होए, बीमारियां नूं रादर ध्यान च रखदे होए, इत्थे एक छोटा जिहा हॉस्पिटल खोलिया गया है। तुसीं देख सकते हो कि हॉस्पिटल 24 घंटे एमरजेंसी सेवावां देण वाला है हॉस्पिटल, जिहदे विच उन्होंने 8 बैड लगाए हुए ने। इन्हां दा हॉस्पिटल खोलन दे पिछे की मकसद सी, साडे नाल है की नाम है जी अपना? अवतार सिंह, लाइफ केयर फाउंडेशन डेरा बसी। अवतार सिंह जी, हॉस्पिटल कदों तो शुरू किया है ते की मकसद की है इहदा? सो सरकार नू ये जो चीज़ा है, मैं अगर गल करा, एक अगर कोई जेल च होंदा ना अपना कैदी होंदा, उन्हों भी मुढ़ली सहायता जड़ी होंदी है, मेडिकल सहायता सरकार वालों होंदी है। इत्थे साडे किसानां नूं जां होर जिहड़े वी बाहरों पंजाब तों आए, हरियाणे तों आए, किसी भी स्टेट तों आए, गवर्नमेंट ने अपनी कोई जिम्मेवारी नहीं समझी इस चीज़ लई। हुण आ परने वाले सरदारां ने जट्टां नहीं अपना इत्थे टेंटां 'च हॉस्पिटल खोलते हैं, जिन्हों कहिंदे सी आपदे काम वी ओपरेट करी जांदे आ इत्थे बैठ के। ते असीं इहदी जरूरत तां सीगी, 30 नवंबर तों असीं आए हुए हैं। पहलां असीं मैडिकल दियां जो मेडिसिन दियां सेवावां सीगियां वो शुरू कीतियां, फिर शुगर टेस्टा करनी शुरू कीतियां, उस तो बाद जरूरत समझी के थोड़ी बहुत मेडिसिन वास्ते रात नूं भी ओपन किया जाए तो 24 आवर करती असी। तो उस तो बाद रात नूं काफ़ी जिहड़ी छोटी एमरजेंसी आ, जिवें स्टोन पीन वाले पए हैं, तो उस तो इलावा सीधर दौरिया वाले पेशेंट हो गए हैं, ठीक है, दमे वाले पेशेंट्स हो गए हैं, तो उन्होंने मुढ़ली सहायता की बहुत जरूरत थी। जिहड़े कि एडमिट होकर 2 या 3 घंटे, हाई बीपी बहुत हैगा, ट्रैवल करके आ रहे हैं, लोग थोड़ा नहीं ध्यान रखते, कई बार चलो थोड़ा जोश च होंने हैं, तुर भी ज़्यादा लें हैं, बुजुर्ग हैं, सो उन्होंने देखते हुए उन्होंने जी मुढ़लिया सहायता ने इन्हों, तो मेन जी मेजर एमरजेंसी है उन्होंने सिक्योर कर सकते हैं। साढ़े को 2 ECG भी है, पोर्टेबल भी है, लैके जा सकते हैं, बॉडी मोनीटरिंग मशीन है इतने साढ़े को, ऑक्सीजन सिलेंडरस है, इस तो अलावा फिजियोथेरेपी नाल जिहड़े पेन किलर ज़्यादा बुजुर्ग खा रहे हैं उन्होंने भी काफ़ी राहत मिल रही है। की स्टाफ कौन कौन है, डॉक्टर्स किन्ने ने, होर नर्सिस वगैरह की इंतजाम ने? 2 स्टाफ नर्सिस ने, 2 MBBS डॉक्टर ने, ते लैब टेक्नीशियन ने, 3 दे करीब फार्मासिस्ट ने, डॉक्टर ते नर्सिस ऑन सैलरी बेसिस हैगे हैं, ते बाकी फार्मासिस्ट ते जो लैब टेक्नीशियन है वो मेरा आपदा स्टाफ हैगा, उन्होंने मैं लेके आया हुआ। ਤੁਹਾਡੀ ਕੀ ਭੂਮਿਕਾ ਹੈ ਇੱਥੇ, ਤੁਸੀਂ ਮੀਨਸ ਐਜ਼ ਐਨ ਐਡਮਿਨਿਸਟ੍ਰੇਸ਼ਨ ਕੀ ਦੇਖਦੇ ਹੋ? ਕੀ ਤੁਹਾਡੇ ਪੰਜਾਬ 'ਚ ਡੇਰਾ ਬਸੀ ਇੱਕ ਛੋਟੀ ਜਿਹੀ ਫਾਊਂਡੇਸ਼ਨ ਚਲਾ ਰਹੇ ਹਾਂ, ਜਿਹਦੇ ਤਹਿਤ ਪੰਜਾਬ 'ਚ 15 ਸ਼ਹਿਰਾਂ 'ਚ ਅਸੀਂ ਲੈਬ ਦਾ ਉਪਰਾਲਾ ਸ਼ੁਰੂ ਕੀਤਾ ਹੋਇਆ, ਜਿਹੜੇ ਕਿ ਗੁਰਦੁਆਰਾ ਸਾਹਿਬ 'ਚ ਨੇ ਸਾਰੇ ਸੈਂਟਰ, ਉਹ ਅਸੀਂ ਸੇਵਾ ਲਾਈ ਹੋਈ ਹੈ, ਉਹ ਸੇਵਾ ਨੂੰ ਮੁੱਖ ਰੱਖਦੇ ਅਸੀਂ ਇੱਥੇ ਵੀ ਆਏ ਸੀਗੇ ਵੀ ਚਲੋ ਇੱਥੇ ਵੀ ਸਾਡੇ, ਇਹ ਤਾਂ ਸਾਡੀ ਆਪਣੀ ਹੈ, ਅਸੀਂ ਖੁਦ ਜ਼ਿਮੀਂਦਾਰਾਂ ਖੇਤੀ ਕਰਦੇ ਹਾਂ, ਠੀਕ ਹੈ। ਸੋ ਇਹ ਸੀਗਾ, ਆਲੂ ਸੋਹਣੇ ਹੋ ਗਏ, ਅਸੀਂ ਬਾਪੂ ਨੂੰ ਕਿਹਾ ਸੀ ਕਿ ਆਲੂ ਦੇ ਪੈਸੇ ਲਵਾ ਦਿੰਦੇ ਹਾਂ ਇੱਧਰ ਸੇਵਾ 'ਚ, ਤਾਂ ਉਹਨੂੰ ਰੱਖਦੇ ਹੋਏ ਤੁਸੀਂ ਇੱਥੇ ਲਾਈ ਹੋਈ ਹੈ ਸੇਵਾ ਹੁਣ। ਕਿਸ ਤਰ੍ਹਾਂ ਦੇ ਪੇਸ਼ੈਂਟ ਜਿਹੜੇ ਆ ਉਹ ਇੱਥੇ ਜ਼ਿਆਦਾ ਆ ਰਹੇ ਨੇ, ਮਤਲਬ ਜਿੱਦਾਂ ਤੁਹਾਨੂੰ ਤੁਸੀਂ ਕਿਹਾ ਕਿ 4 ਦਿਨ ਹੋ ਗਏ ਤੁਹਾਨੂੰ ਇਹ ਵਾਲਾ ਹੋਸਪਿਟਲ ਜਿਹੜਾ ਸ਼ੁਰੂ ਕੀਤੇ ਹੋਏ, ਅਤੇ ਇਸ 4 ਦਿਨ ਦੇ ਵਿੱਚ ਕਿੰਨੇ ਕੁ ਪੇਸ਼ੈਂਟ ਆਏ ਨੇ, ਅਤੇ ਜ਼ਿਆਦਾ ਜਿਹੜੇ ਪੇਸ਼ੈਂਟ ਉਹ ਕਿਸ ਮਤਲਬ ਬਿਮਾਰੀ ਨਾਲ ਸੰਬੰਧਿਤ? ਤਕਰੀਬਨ 15 ਤੋਂ 20 ਐਡਮਿਸ਼ਨ ਹੋ ਜਾਂਦੀਆਂ ਡੇਲੀ, ਜੋ ਡੇਲੀ ਬੇਸ 'ਤੇ OPD ਬੇਸ 'ਤੇ, ਜਿਵੇਂ ਉਹ ਤਾਂ ਫਾਰਮੈਸੀ ਹੈਗੀ ਹੈ, ਬਹੁਤ ਪੇਸ਼ੈਂਟ ਆ ਰਹੇ ਹਾਂ ਦਵਾਈ ਲੈ ਕੇ, ਉਹ ਭਾਵੇਂ ਪੰਜਾਬ ਦਾ, ਹਰਿਆਣੇ ਦਾ, ਜਾਂ ਇੱਥੇ ਲੋਕਲ ਇੰਡਸਟਰੀ ਦੇ ਨੇ, ਜੋ ਇੱਥੇ ਲੋਕਲ ਇੰਡਸਟਰੀ 'ਚ ਲੇਬਰ ਕਲਾਸ ਜੋਬ ਕਰਦੀ ਹੈ, ਸਾਰੇ ਹੀ ਦਵਾਈ ਲੈ ਕੇ ਜਾ ਰਹੇ ਹਾਂ। ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਅਸੀਂ ਐਡਮਿਟ ਵੀ ਕਰਦੇ ਹਾਂ, ਅਸੀਂ ਸਰਕਾਰਾਂ ਵਾਂਗੂ ਵਿਤਕਰਾ ਨਹੀਂ ਕਰਦੇ, ਕਾ ਪੰਜਾਬੀ ਹੈ, ਇਹਨੇ ਟਰਬਨ ਲਾਈ ਹੋਈ ਹੈ, ਸਰਦਾਰ ਨੇ, ਆਤੰਕਵਾਦੀ ਨੇ, ਨਾ ਸਾਡੇ ਕੋਲ ਜਿਹੜਾ ਵੀ ਦਵਾਈ ਲੈਣ ਆਉਂਦਾ, ਚਾਹੇ ਉਹਨੂੰ ਐਡਮਿਟ ਕਰਨਾ ਪਏ, ਉਹਨੂੰ ਟ੍ਰੀਟਮੈਂਟ ਪਹਿਲ ਦੇ ਤੌਰ 'ਤੇ ਹੀ ਦਿੱਤਾ ਜਾਂਦਾ। ਸੋ ਇੱਥੇ ਜੋ ਐਸਥਮਾ ਵਾਲੇ ਪੇਸ਼ੈਂਟ ਨੇ ਉਹ ਜ਼ਿਆਦਾ ਨੇ, ਉਸ ਤੋਂ ਬਾਅਦ ਸਟੋਨ ਪੇਨ ਵਾਲੇ ਕਾਫੀ ਆਏ ਹੈ, ਹਾਈ ਬਲੱਡ ਪ੍ਰੈਸ਼ਰ ਵਾਲੇ ਬਹੁਤ ਆਏ ਹੈ, ਸ਼ੂਗਰ ਹਾਈ ਹੈ, ਉਹਨਾਂ ਨੂੰ ਐਡਮਿਟ ਵੀ ਕਰ ਲੈਂਦੇ ਹਾਂ, ਇਨਸੂਲਿਨ ਵਗੈਰਾ ਦੀ ਜ਼ਰੂਰਤ ਹੈ ਉਹ ਵੀ ਦਿੱਤੀ ਜਾਂਦੀ ਹੈ, ਫਰਿੱਜ ਵਗੈਰਾ ਦਾ ਪ੍ਰਬੰਧ ਹੈ, ਲੈਬ ਦਾ ਪ੍ਰਬੰਧ ਹੈ ਸਾਡੇ ਕੋਲ ਟੈਸਟਿੰਗ ਲਈ, ਅਤੇ ਇਕਿਊਪਮੈਂਟ ਲੈਬ ਦੀਆਂ ਮਸ਼ੀਨਾਂ ਵੀ ਲੱਗ ਜਾਣਗੀਆਂ ਹੁਣ ਸਾਡੇ ਕੋਲ। ਸੋ ਜਿਵੇਂ ਜਿਵੇਂ ਦੀ ਜ਼ਰੂਰਤ ਪੈ ਰਹੀ ਹੈ ਅਸੀਂ ਉਸ ਦੇ ਮੁਤਾਬਕ ਆਪਣੇ ਆਪ ਨੂੰ ਅਪਡੇਟ ਕਰ ਰਹੇ ਹਾਂ, ਅਤੇ ਜਿਹਨਾਂ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੈ ਉਹਨੂੰ ਅਪਡੇਟ ਕੀਤਾ ਜਾਂਦਾ, ਅਤੇ ਇਹਦੇ ਲਈ ਸਾਨੂੰ ਆਪਣੇ ਪੰਜਾਬੀ ਭਰਾਵਾਂ ਦਾ ਸਹਿਯੋਗ ਵੀ ਹੈ, ਸੰਗਤ ਦਾ ਬਹੁਤ ਸਹਿਯੋਗ ਹੈ, ਅਤੇ ਬਾਹਰ ਵਸੇ ਪੰਜਾਬੀਆਂ ਵੀਰਾਂ ਦਾ ਬਹੁਤ ਸਹਿਯੋਗ ਹੈ, ਜਿਨ੍ਹਾਂ ਦੀਆਂ ਰੂਹਾਂ ਜੁੜੀ ਹੋਈਆਂ ਪੰਜਾਬ ਨਾਲ, ਸੋ ਉਹ ਇੱਥੇ ਬੜੇ ਸ਼ਿੱਦਤ ਨਾਲ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ, ਤਾਂ ਇਹਨਾਂ ਉਪਰਾਲਿਆਂ ਨੂੰ ਹੋਰ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਬਾਰਡਰ 'ਤੇ 2 ਹੋਸਪਿਟਲ ਖੋਲਣ, ਅਤੇ ਬਾਕੀ ਬਾਰਡਰਾਂ 'ਤੇ ਵੀ ਇੱਕ ਇੱਕ ਹੋਸਪਿਟਲ ਦੀ ਬੇਸਿਕ ਸੁਵਿਧਾ ਹੋਵੇ। ਮੇਜਰ ਐਮਰਜੈਂਸੀ ਲਈ ਤਾਂ ਚਲੋ ਸਾਨੂੰ ਪੇਸ਼ੈਂਟ ਰੈਫਰ ਕਰਨਾ ਹੀ ਪਊਗਾ, ਪਰ ਮੇਜਰ ਐਮਰਜੈਂਸੀ ਲਈ ਵੀ ਇੱਕ ਫਸਟ ਏਡ ਮਿਲ ਜਾਏ ਤਾਂ ਉਹ ਕੀਮਤੀ ਜਾਨ ਨੂੰ ਬਚਾਇਆ ਜਾ ਸਕਦਾ।
ਨਹੀਂ ਹੁਣ ਜਿੱਦਾਂ ਤੁਸੀਂ ਕਿਹਾ ਕਿ ਇੱਥੇ 15 to 20 ਐਡਮਿਸ਼ਨਸ ਹੁੰਦੇ ਨੇ, ਕੋਈ ਐਸਾ ਸੀਰੀਅਸ ਪੇਸ਼ੈਂਟ ਵੀ ਆਇਆ ਜਿਹਨੂੰ ਰਾਤ ਭਰ ਰੱਖਣਾ ਪਿਆ, ਜਾਂ ਜਿਸਦੀ ਮੀਨਸ ਕਹਿ ਸਕਦੇ ਹਾਂ ਕਿ ਵੀ ਜਿਹਨੂੰ ਲੱਗਿਆ ਕਿ ਵੀ ਹਾਂ ਐਮਰਜੈਂਸੀ ਚਾਹੀਦਾ ਹੈ? ਬਿਲਕੁਲ ਜੀ, ਕੱਲ੍ਹ ਇੱਕਦਮ ਐਸਥਮੈਟਿਕ ਅਟੈਕ ਆਇਆ ਸੀਗਾ ਐਸਥਮਾ ਦਾ, ਉਹਨਾਂ ਨੂੰ ਐਡਮਿਟ ਵੀ ਕੀਤਾ ਕਾਫੀ ਦੇਰ, ਆਕਸੀਜਨ ਲੱਗੀ ਉਹਨਾਂ ਨੂੰ। ਉਸ ਤੋਂ ਇਲਾਵਾ ਆਪਣਾ ਇੱਕ ਪੇਸ਼ੈਂਟ ਸੀਗਾ ਜਿਹਨਾਂ ਨੂੰ ECG ਚੇਂਜਿਸ ਆਈ ਸੀਗੀਆਂ, ਥੋੜ੍ਹੀ ਦੇਰ ਰੱਖਣ ਤੋਂ ਬਾਅਦ ਫਸਟ ਏਡ ਤੋਂ ਬਾਅਦ ਉਹਨੂੰ ਰੈਫਰ ਵੀ ਕੀਤਾ ਸੀ। ਸੋ ਇੱਦਾਂ ਦੇ ਕੇਸਿਸ ਆਉਂਦੇ ਆ, ਜਿਹਨਾਂ ਨੂੰ ਐਡਮਿਸ਼ਨ ਦੋ ਦਿਨ ਇੱਥੇ ਫੀਵਰ ਵਾਲੇ ਵੀ ਸੀਗੇ, ਜਿਹਨਾਂ ਡ੍ਰਿਪ ਵੀ ਚੱਲੇ ਆ। ਸੋ ਇਹ ਜੋ ਹਰ ਇੱਕ ਤਰ੍ਹਾਂ ਦਾ ਪੇਸ਼ੈਂਟ ਆ ਰਿਹਾ, ਜਿਵੇਂ ਕਿ ਸੰਗਤ ਬਹੁਤ ਹੈ, ਬਿਮਾਰੀਆਂ ਵੀ ਤੁਹਾਨੂੰ ਪਤਾ ਕਿ ਕੋਈ ਕਮੀ ਨਹੀਂ, ਬਿਮਾਰੀਆਂ ਬਹੁਤ ਨੇ। ਸੋ ਜਿਵੇਂ ਦੀ ਜ਼ਰੂਰਤ ਹੁੰਦੀ ਹੈ ਉਹ ਲਈ, ਜੋ ਐਮਰਜੈਂਸੀ ਟ੍ਰੀਟਮੈਂਟ ਲਈ ICU ਦਾ ਟ੍ਰੀਟਮੈਂਟ ਹੁੰਦਾ, ਉਹਦੇ ਲਈ ਅਸੀਂ ਤਿਆਰ ਹਾਂ। ਜੇ ਕੁਝ ਹੋਰ ਅਪਡੇਟ ਕਰਨਾ ਪਊਗਾ ਸਾਨੂੰ ਤਾਂ ਕਰਾਂਗੇ। ਨਹੀਂ, ਜਿਸਾਂ ਹੁਣ ਸਿੰਘੂ ਬਾਰਡਰ 'ਚ ਜਿਹੜਾ ਪ੍ਰਦਰਸ਼ਨ ਹੈ ਉਹ ਕਾਫੀ ਲੰਬਾ ਚੌੜਾ ਫੈਲਿਆ ਹੋਇਆ, ਅਤੇ ਜੇ ਕੋਈ ਪੇਸ਼ੈਂਟ ਦੂਰ ਹੋਵੇ ਤਾਂ ਕੁਛ ਐਂਬੂਲੈਂਸ ਦਾ ਵੀ ਇੰਤਜ਼ਾਮ ਤੁਸੀਂ ਕੀਤਾ ਹੋਇਆ? ਐਂਬੂਲੈਂਸ ਸਾਡੀ ਆਪ ਦੀ ਐਂਬੂਲੈਂਸ ਤਾਂ ਨਹੀਂ ਹੈਗੀ, ਪਰ ਅਸੀਂ ਇੱਥੇ ਇੱਕ ਪਾਰਕ ਕਰਾਈ ਹੋਈ ਹੈ ਐਂਬੂਲੈਂਸ, ਜੋ ਕਿ ਰੈੱਡ ਕਰਾਸ ਵਾਲਿਆਂ ਦੀ ਹੈਗੀ ਹੈ। ਸੋ ਉਹਨਾਂ ਦੇ ਕੰਟਰੋਲ ਰੂਮ ਦਾ ਨੰਬਰ ਵੀ ਹੈਗਾ, ਜ਼ਰੂਰਤ ਪੈਂਦੀ ਉਹਨਾਂ ਨੂੰ ਲੈ ਜਾਂਦੇ, ਆਪ ਦੀ ਗੱਡੀਆਂ ਵੀ ਖੜੀਆਂ ਸਾਡੇ ਕੋਲ ਇੱਥੇ, ਕੋਈ ਜੇ ਵਾਲੀ ਗੱਲ ਹੋਈ ਤਾਂ ਆਪਣੀ ਗੱਡੀ 'ਚ ਵੀ ਲੈ ਜਾਂਦੇ ਅਸੀਂ ਤਾਂ। ਸੋ ਇਹ ਪੰਜਾਬ ਹੈ ਸਾਡਾ, ਇੱਕ ਛੋਟਾ ਜਿਹਾ ਉਪਰਾਲਾ ਅਸੀਂ ਟੈਂਟ 'ਚ ਸ਼ੁਰੂ ਕੀਤਾ ਹੈ, ਇਹਨੂੰ ਦੇਖ ਕੇ ਪੰਜਾਬੀਆਂ ਨੇ ਬੜੇ ਬੜੇ ਹਸਪਤਾਲ ਖੋਲ੍ਹ ਲੈਣੇ ਆ ਇੱਥੇ, ਤੁਸੀਂ ਦੇਖਦੇ ਜਾਓ ਹੁਣ। ਨਹੀਂ ਨਹੀਂ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਪੂਰੀ ਤਰ੍ਹਾਂ ਸਹਿਮਤ ਹਾਂ। ਮੇਰਾ ਇੱਕ ਛੋਟਾ ਜਿਹਾ ਸਵਾਲ, ਜਿਹੜਾ ਇੱਕ ਇੱਥੇ ਜਿਹੜਾ ਰੁਝਾਨ ਦੇਖਣ ਨੂੰ ਆਇਆ, ਖੁਦਕੁਸ਼ੀਆਂ ਕਾਫੀ ਕਰ ਰਹੇ ਨੇ ਲੋਕ, ਅਤੇ ਕੀ ਤੁਹਾਡੇ ਸੰਸਥਾ ਵੱਲੋਂ ਜਾਂ ਤੁਹਾਡੇ ਮਤਲਬ ਤੁਸੀਂ ਅੱਗੇ ਇਸ ਬਾਰੇ 'ਚ ਕੁਝ ਸੋਚ ਸਕਦੇ ਹੋ? ਕਿਉਂਕਿ ਮੈਨੂੰ ਲੱਗਦਾ ਕਿ ਮੈਂਟਲ ਹੈਲਥ ਨੂੰ ਐਡਰੈਸ ਕਰਨ ਦੀ ਇਸ ਵੇਲੇ ਸਭ ਤੋਂ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਜਿਹੜਾ ਖੁਦਕੁਸ਼ੀਆਂ ਕਾਰਨ ਇਹ ਅੰਦੋਲਨ ਆਪਣੇ ਆਪ 'ਚ ਥੋੜ੍ਹਾ ਬਹੁਤ ਕਮਜ਼ੋਰ ਪੈ ਸਕਦਾ ਹੈ ਅੱਗੇ। ਨਹੀਂ, ਸਾਡੇ ਸਟੇਜ ਆਗੂਆਂ ਵੱਲੋਂ ਵੀ ਵਾਰ ਵਾਰ ਅਨਾਊਂਸ ਕੀਤਾ ਗਿਆ, ਇਹਨਾਂ ਨੂੰ ਸੰਗਤ ਨੂੰ ਗਾਈਡ ਕੀਤਾ ਜਾ ਰਿਹਾ ਵੀ ਅਸੀਂ ਇੰਨੇ ਕਮਜ਼ੋਰ ਨਹੀਂ ਹੈਗੇ ਵੀ ਅਸੀਂ ਖੁਦਕੁਸ਼ੀਆਂ ਕਰੀਏ, ਤਾਂ ਸਾਡੀ ਵੀ ਜਿੰਨੇ ਵੀ ਭਰਾ ਸੁਣ ਰਹੇ ਨੇ, ਬਜ਼ੁਰਗ ਸੁਣ ਰਹੇ ਨੇ, ਕਮਜ਼ੋਰ ਨਾ ਬਣੋ, ਤੁਸੀਂ ਬਹੁਤ ਤਾਕਤਵਰ ਹੋ। ਸੋ ਇੱਦਾਂ ਦੇ ਕੰਮ ਨਾ ਕਰੋ ਜਿਹਦੇ ਕਰਕੇ ਤੁਹਾਡੇ ਪਰਿਵਾਰ ਨੂੰ ਪਿੱਛੇ ਸਾਰੀ ਜ਼ਿੰਦਗੀ ਉਹਦੇ ਲਈ ਪਛਤਾਉਣਾ ਪਏ। ਸੋ ਮੇਰਾ ਸਵਾਲ ਹੈ ਕਿ ਕੀ ਤੁਸੀਂ ਇੱਥੇ ਕੋਈ ਇਹੋ ਜਿਹਾ ਕੰਸਲਟੈਂਟ ਵੀ ਬੁਲਾਉਣ ਦਾ ਮੈਡੀਕਲੀ, ਜਿਹੜਾ ਕਿਉਂਕਿ ਮੈਂਟਲ ਹੈਲਥ ਇੱਕ ਵੱਡਾ ਇਸ਼ੂ ਹੈ, ਅਤੇ ਜਿਹੜਾ ਮੈਡੀਕਲੀ ਉਸ ਚੀਜ਼ ਨੂੰ ਐਡਰੈਸ ਕਰ ਸਕੇ, ਜਿਹੜੇ ਲੋਕ ਉਸ ਡਿਪਰੈਸ਼ਨ ਦੇ ਉਹਦੇ 'ਚੋਂ ਲੰਘ ਰਹੇ ਨੇ, ਉਹਨਾਂ ਨੂੰ ਕੀਤਾ ਜਾ ਸਕੇ? ਜਿਵੇਂ ਉਹਨਾਂ ਨੇ ਹੁਣ ਸੰਯੁਕਤ ਕਿਸਾਨ ਮੋਰਚਾ ਵਾਲਿਆਂ ਨੇ ਕੈਂਪੇਨ ਸ਼ੁਰੂ ਕੀਤਾ ਸੋਸ਼ਲ ਮੀਡੀਆ 'ਤੇ ਕਿ ਮੌਤ ਨਹੀਂ ਉਹਦਾ ਰਾਹ ਚੁਣੋ, ਤੁਸੀਂ ਸੰਘਰਸ਼ ਦਾ ਰਾਹ ਚੁਣੋ, ਅਤੇ ਇਸ ਤਰ੍ਹਾਂ ਦਾ ਕੋਈ ਮੀਨਸ ਜਿਹੜਾ ਮੈਡੀਕਲੀ ਇਸ ਚੀਜ਼ ਨੂੰ ਹੋਵੇ, ਤਾਂ ਇਹਦੇ 'ਚ ਤੁਸੀਂ ਕੁਛ? ਬਿਲਕੁਲ ਜੀ, ਹੁਣ ਸਾਨੂੰ ਪੰਜਾਬ 'ਚੋਂ ਵੱਖ ਵੱਖ ਸ਼ਹਿਰਾਂ 'ਚੋਂ ਡਾਕਟਰਸ ਦੀ ਕਾਲ ਆ ਰਹੀ ਹੈ, ਕੋਈ ਕਾਰਡੀਓਲੋਜਿਸਟ ਹੈ, ਕੋਈ ਰਿਊਮੈਟੋਲੋਜਿਸਟ ਹੈ, ਜਾਂ ਕੋਈ ਸਾਈਕੈਟ੍ਰਿਸਟ ਹੈ। ਸੋ ਉਹਨਾਂ ਨੂੰ ਅਸੀਂ ਵਾਰ ਵਾਰ ਟੱਚ 'ਚ ਹੈਗੇ ਹਾਂ, ਅਸੀਂ ਇੱਕ ਦਿਨ ਦੋ ਦਿਨ ਕੈਂਪ ਲਾਵਾਂਗੇ ਇੱਦਾਂ ਦੀ, ਕੌਂਸਲਿੰਗ ਵੀ ਜੋ ਸਾਈਕੈਟ੍ਰਿਸਟ ਨੇ ਉਹਨਾਂ ਦੀਆਂ ਕੌਂਸਲਿੰਗ ਕੀਤੀਆਂ ਜਾਣ ਵੀ ਇਹਨਾਂ ਚੀਜ਼ਾਂ ਨੂੰ ਮੈਂਟਲੀ ਜੇ ਕੋਈ ਜ਼ਿਆਦਾ ਉੱਦਾਂ ਦਾ ਲੱਗਦਾ ਤਾਂ ਉਹਨੂੰ ਪੰਜਾਬ, ਅਸੀਂ ਵੀ ਦੋ ਤਿੰਨ ਲੋਕਾਂ ਨੂੰ ਅਸੀਂ ਪੰਜਾਬ ਭੇਜਿਆ ਵੀ ਹੈ ਜਿਨ੍ਹਾਂ ਦਾ ਸਾਨੂੰ ਲੱਗਦਾ ਸੀਗਾ ਇਹਨਾਂ ਨੂੰ ਲਾਈਫ ਦਾ ਥੋੜ੍ਹਾ ਰਿਸਕ ਹੈਗਾ BP ਔਰ ਹਾਰਟ ਪਿੱਛੇ, ਤਾਂ ਉਹਨਾਂ ਨੂੰ ਅਸੀਂ ਵਾਪਸ ਭੇਜਿਆ ਵੀ ਤੁਸੀਂ ਠੀਕ ਹੋ ਕੇ ਫਿਰ ਆ ਜਾਓ, ਤੁਸੀਂ ਆਪਦਾ ਟ੍ਰੀਟਮੈਂਟ ਲਓ, ਕਿਉਂਕਿ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ ਜੀ। ਅਸੀਂ ਇੱਕ ਛੋਟਾ ਜਿਹਾ ਇੱਥੇ ਜੋ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਇੱਕ ਸਾਡੇ ਨਾਲ ਇੱਥੇ ਨਰਸ ਹੈ ਜੀ, ਹੈ ਕਾਫੀ ਸੇਵਾ ਕਰ ਰਹੇ। ਅੱਛਾ, ਨਹੀਂ ਦੇ ਪਾਉਣਗੇ। ਕੁਛ ਪੇਸ਼ੈਂਟ ਨੇ ਜਿਹੜੇ ਇਸ ਵੇਲੇ ਇੱਥੇ ਜ਼ੇਰੇ ਇਲਾਜ ਨੇ, ਇਹਨਾਂ ਨੇ ਇੱਕ ਵੱਡਾ ਉਪਰਾਲਾ ਸ਼ੁਰੂ ਕੀਤਾ, ਅਤੇ ਇਹਨਾਂ ਦਾ ਕਹਿਣਾ ਹੈ ਕਿ ਛੇਤੀ ਹੀ ਇੱਥੇ ਹੋਰ ਜਿਹੜੇ ਉਹਦਾ 2 ਹੋਸਪਿਟਲ ਇਹਨਾਂ ਦੇ ਹੋਰ ਖੋਲ੍ਹਣ ਦੀ ਉਹ ਹੈ ਮਨਸ਼ਾ, ਅਤੇ ਉਸ ਤੋਂ ਬਾਅਦ ਸਿੰਘੂ ਬਾਰਡਰ ਤੋਂ ਬਾਅਦ ਦੂਸਰੇ ਇਹੋ ਜਿਹੇ ਮੋਰਚਿਆਂ 'ਤੇ ਵੀ ਜਾਣਗੇ ਜਿੱਥੇ ਇਹ ਹੋਰ ਆਪਣੀਆਂ ਸੇਵਾਵਾਂ ਦੇ ਸਕਣ। ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ਅਜੀਤ ਨਿਊਜ਼ ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਆਫੀਸ਼ੀਅਲ ਪੇਜ ਡੇਲੀ ਅਜੀਤ, ਤੇ ਹਾਂ ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ। ਯੂਟਿਊਬ ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ ਆਫੀਸ਼ੀਅਲ ਯੂਟਿਊਬ ਚੈਨਲ ਅਜੀਤ ਵੈਬ TV। ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਅਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ, ਅਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ।
ਸਾਡਾ ਆਫੀਸ਼ੀਅਲ ਚੈਨਲ ਡੇਲੀ ਅਜੀਤ। ਇਹਨਾਂ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ ਐਪਲ ਟੀਵੀ ਦੇ ਉੱਤੇ ਵੀ ਵੇਖ ਸਕਦੇ ਹੋ ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ ਪੇਪਰ ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, ਪੰਜਾਬ ਦੀ ਆਵਾਜ਼, ਅਜੀਤ।